गुड आफ्टरनून स्टूडेंट स्टूडेंट ऑफ क्लास 9th ऑल जॉइन द क्लास। नाउ वी विल स्टार्ट अवर सब टॉपिक। द चैप्टर हैगा फ्रेंच रेवोल्यूशन क्लास 9th का। तो असं अज सब टॉपिक पढ़ रहे हैं द रेवोल्यूशन एंड एवरीडे लाइफ। रेवोल्यूशन क्रांति ते साडा जिहड़ा एवरीडे लाइफ मतलब कि फ्रेंच वासियां दी किदां दी सी उहदे बारे गल करदे हां। कैन पॉलिटिक्स चेंज द क्लोज पीपल वीयर, कि जिहड़ी हैगी आ पॉलिटिक्स आ राजनीति आ उह लोकां दे पहन जिहड़ा पहरावा उह बदल सकदी आ, जिहड़े उह कपड़े किस तरह दे ढंग दे पहनदे आ उहनां नूं बदल सकदी आ। द लैंग्वेज दे स्पीक और द बुक्स दे रीड, कि उह जिहड़ियां भाषा बोलदे आ उहनां नूं बदल सकदी आ, या जिहड़ियां उह किताबां पढ़दे आ उहनां नूं बदलण दी समर्था रखदी आ। तो इन सारिया गलों की चर्चा आप करते हैं कि रेवोल्यूशन का एवरीडे लाइफ के उपर की इफेक्ट पिया। ईयर फॉलोइंग 1789 फ्रांस सा मैनी सब चेंजेस इन द लिव्स ऑफ मैन वूमेन एंड चिल्ड्रन। तो जोड़े ईयर 1789 की रेवोल्यूशन क्रांति होने तो बाद जो अगले साल से उन्होंने बहुत ज़्यादा जोड़ा है जीवन के उपर प्रभाव पाया कि आदमियों के औरतों के बच्चों के। द रेवोल्यूशनरी गवर्नमेंट टुक इट अपॉन देमसेल्फ टू पास लॉज दैट वुड ट्रांसलेट द आइडिया ऑफ लिबर्टी इक्वलिटी इन टू एवरी डे प्रैक्टिस। तो हुण जी रेवोल्यूशनरी गवर्नमेंट सी उन्हें इदां दे कानून पास किए जिहड़े ट्रांसलेट करते, क्योंकि उत्थों ज़्यादा जी आबादी सी पढ़ी लिखी नहीं सी, इस करके उन्होंने कानूनों नूं ट्रांसलेट करना पैंदा सी लोकां दी आम भाषा दे विच। द आइडल्स ऑफ लिबर्टी, हुण किन्हां नूं चीज़ां नूं ट्रांसलेट करके दसदे सी लोकां नूं लोकां दी आम भाषा दे विच कि आपां लिबर्टी लैके आउणी है। लिबर्टी की हुंदी है, इक्वालिटी की हुंदी है, एवरी डे प्रैक्टिस, ते इहनां नूं आपदी हर डे दे विच प्रैक्टिस किवें करना कि लोकां 'च भेदभाव ना होवे। वन इंपॉर्टेंट लॉ दैट केम इन टू इफेक्ट सून आफ्टर द स्टॉर्मिंग ऑफ बेस्टाइल इन समर ऑफ 1789 वाज द अबॉलिशन ऑफ सेंसरशिप। हुण वर्ड जिहड़ा सेंसरशिप आ, स्टॉमिंग वर्ड बच्चे फाइंड करनगे। सेंसरशिप एक इंपॉर्टेंट लॉ पास होया सीगा जदों हमला किया गया सीगा बेस्टाइल इन समर ऑफ 1789 1799 दे विच, जिहड़ा बेस्टाइल दे उपर जदों हमला होया सीगा तां उदों एक लॉ पास किया गया सीगा कि जिहड़ी सेंसरशिप दे उपर पाबंदी लाई गई सीगी उहनूं खतम करता गया सीगा। हुण सेंसरशिप की हुंदी आ? सेंसरशिप जिदा भी जिहड़ा भी साडा मीडिया हैगा उहदे उपर जदों गवर्नमेंट दा कंट्रोल हो जांदा, गवर्नमेंट कहिंदी है कि कोई भी जिहड़ी चीज़ है तुसीं साडे तों पुछ के जां सरकार दे खिलाफ़ नहीं करनी गी उस चीज़ नूं सेंसरशिप बोलदे आ। तुसीं कई वारी वीडियोज़ जां मूवीज़ देखदे हो उहनां उपर भी सेंसरशिप दा इक सर्टिफिकेट मिलदा ए बी सी ग्रेड दा, उह भी उह सेंसरशिप दिंदी आ कि उहनूं कौन लोग देख सकदे आ। ਤਾਂ ਉਹ ਸੈਂਸਰਸ਼ਿਪ ਜਿਹੜੀ ਸੀਗੀ ਖਤਮ ਕਰਤੀ ਗਈ ਸੀ। ਇਨ ਓਲਡ ਰਜ਼ਾਈਮ ਆਲ ਰਿਟਨ ਮਟੀਰੀਅਲ ਐਂਡ ਕਲਚਰ ਐਕਟੀਵਿਟੀਜ਼ ਬੁੱਕਸ ਨਿਊਜ਼ਪੇਪਰ ਪਲੇ ਕੁਡ ਬੀ ਪਬਲਿਸ਼ਡ ਔਰ ਪਰਫੋਰਮਡ ਓਨਲੀ ਆਫਟਰ ਦੇ ਹੈਡ ਬੀਨ ਅਪਰੂਵਡ ਬਾਏ ਦਾ ਸੈਂਸਰ ਆਫ ਦਾ ਕਿੰਗ। ਇਹਤੋਂ ਪਹਿਲਾਂ ਓਲਡ ਰਜ਼ਾਈਮ ਦੇ ਵਿੱਚ ਕੀ ਹੁੰਦਾ ਸੀਗਾ ਕਿ ਜਿਹੜਾ ਕੋਈ ਰਿਟਨ ਮਟੀਰੀਅਲ ਹੁੰਦਾ ਸੀ ਜਾਂ ਕੋਈ ਕਵੀ ਜਾਂ ਜਿਹੜੇ ਆਰਟਿਸਟ ਲਿਖਦੇ ਸੀਗੇ, ਕੋਈ ਕਲਚਰ ਐਕਟੀਵਿਟੀਆਂ ਹੁੰਦੀਆਂ ਸੀਗੀਆਂ, ਬੁੱਕਸ ਹੁੰਦੀਆਂ ਸੀ ਜਾਂ ਨਿਊਜ਼ਪੇਪਰ ਅਤੇ ਬੁੱਕਸ ਛਾਪੀਆਂ ਜਾਂਦੀਆਂ ਸੀਗੀਆਂ ਜਾਂ ਪਲੇ ਹੁੰਦੇ ਸੀਗੇ ਜਾਂ ਕੋਈ ਪਰਫੋਰਮੈਂਸ ਹੁੰਦੀ ਸੀਗੀ, ਉਹ ਤਾਂ ਹੀ ਹੁੰਦੇ ਸੀ। ਪਹਿਲਾਂ ਉਹਨਾਂ ਨੂੰ ਅਪਰੂਵਡ ਜਾਣੀ ਕਿ ਇਹਨਾਂ ਨੂੰ ਅਪਰੂਵਲ ਲੈਣੀ ਪੈਂਦੀ ਸੀ ਕਿੰਗ ਤੋਂ, ਸੈਂਸਰ ਆਫ ਕਿੰਗ, ਅਪਰੂਵਡ ਬਾਏ ਦਾ ਸੈਂਸਰ ਆਫ ਕਿੰਗ। ਨਾਓ ਦਾ ਡੈਕਲੇਰੇਸ਼ਨ ਆਫ ਰਾਈਟ ਆਫ ਮੈਨ ਐਂਡ ਸਿਟੀਜ਼ਨ ਪ੍ਰੋਕਲੇਮਡ ਵਰਡ ਤੁਸੀਂ ਫਾਈਂਡ ਕਰਨਾ, ਫਰੀਡਮ ਆਫ ਸਪੀਚ ਐਂਡ ਐਕਸਪ੍ਰੈਸ਼ਨ ਆਫ ਏ ਨੈਚੁਰਲ ਰਾਈਟਸ। ਅਤੇ ਹੁਣ ਕੀ ਹੋਇਆ ਸੀਗਾ ਕਿ ਜਿਹੜੇ ਹੈਗੇ ਆ ਨਿਊ ਡੈਕਲੇਰੇਸ਼ਨ, ਨਾਓ ਡੈਕਲੇਰੇਸ਼ਨ ਆਫ ਰਾਈਟ ਆਫ ਮੈਨ ਅਤੇ ਵੂਮੈਨ, ਜਿਹੜੇ ਸਿਟੀਜ਼ਨ ਦੇ ਰਾਈਟਸ ਜਿਹੜੇ ਬੇਸਿਕ ਫੰਡਾਮੈਂਟਲ ਰਾਈਟਸ ਹੁੰਦੇ ਆ ਉਹ ਐਲਾਨੇ ਜਾ ਚੁੱਕੇ ਸੀਗੇ। ਕਹਿ ਤਾਂ ਗਿਆ ਸੀਗਾ ਕਿ ਹੁਣ ਹਰੇਕ ਬੰਦੇ ਨੂੰ ਫਰੀਡਮ ਆ ਸਪੀਚ ਦੀ, ਭਾਸ਼ਣ ਦੇਣ ਦੀ, ਐਕਸਪ੍ਰੈਸ਼ਨ ਆਪਣੇ ਵਿਚਾਰ ਪ੍ਰਗਟ ਕਰਨ ਦੀ, ਐਂਡ ਇਹ ਨੈਚੁਰਲ ਰਾਈਟ ਆ ਕਿਸੇ ਵੀ ਬੰਦੇ ਦੇ ਵਿਚਾਰ ਨੂੰ ਪ੍ਰਗਟ ਕਰਨ ਦਾ, ਉਹਦਾ ਇਹ ਨੈਚੁਰਲ ਰਾਈਟ ਆ ਵੀ ਉਹ ਆਪਣੇ ਵਿਊਜ਼ ਦੱਸ ਸਕਦਾ ਕਿ ਮੈਂ ਇਹ ਸੋਚਦਾ। ਨਿਊਜ਼ਪੇਪਰ ਪੈਂਫਲੇਟ ਬੁੱਕਸ ਐਂਡ ਪ੍ਰਿੰਟਡ ਪਿਕਚਰ ਫਲੱਡਡ ਦਾ ਟਾਊਨਸ ਆਫ ਫਰਾਂਸ ਫਰੋਮ ਵੇਅਰ ਦੇ ਟਰੈਵਲਡ ਰੈਪਲਡੀ ਇਨ ਟੂ ਦਾ ਕੰਟਰੀ ਸਾਈਡ। ਹੁਣ ਕੰਟਰੀ ਸਾਈਡ ਵਰਡ ਬੱਚਿਆਂ ਨੇ ਫਾਈਂਡ ਕਰਨਾ, ਇਹਦਾ ਮਤਲਬ ਹੁੰਦਾ ਕੰਟਰੀ ਦੇ ਅੰਦਰਲੇ ਪਾਸੇ ਦਿਹਾਤੀ ਇਲਾਕਿਆਂ ਦੇ ਵਿੱਚ, ਪਿੰਡਾਂ ਦੇ ਵਿੱਚ
ਨਿਊਜ਼ਪੇਪਰ ਪੈਫਲੇਟ ਬੁੱਕਸ ਜਿਹੜੀਆਂ ਸੀਗੀਆਂ ਬਹੁਤ ਵੱਡੇ ਪੱਧਰ ਦੇ ਉੱਪਰ ਛਪੀਆਂ। ਫਲੱਡਡ ਵਰਡ ਉਹਨਾਂ ਨੇ ਯੂਜ਼ ਕੀਤਾ ਫਲੱਡ ਤੋਂ ਕਿ ਪਿਕਚਰਸ ਫਲੱਡਡ ਟੂ ਦ ਟਾਊਨਸ ਆਫ ਫਰਾਂਸ, ਅਤੇ ਫਰਾਂਸ ਟਾਊਨ ਦੇ ਵਿੱਚ ਫਲੱਡਡ ਹੋਈਆਂ, ਬਹੁਤ ਜ਼ਿਆਦਾ ਪੈਫਲੇਟ ਛਪੇ ਛਪਣ ਲੱਗੇ, ਕਹਿਣ ਦਾ ਮਤਲਬ ਨਿਊਜ਼ਪੇਪਰ ਬੁੱਕਸ ਛਪਣ ਲੱਗੀਆਂ ਜਿਹੜੀਆਂ ਕਿ ਟਰੈਵਲ ਕੀਤੀਆਂ ਬਹੁਤ ਤੇਜ਼ੀ ਨਾਲ ਕੰਟਰੀ ਦੇ ਵਿੱਚ, ਦਿਹਾਤੀ ਇਲਾਕਿਆਂ ਦੇ ਵਿੱਚ। ਦੇ ਆਲ ਡਿਸਕ੍ਰਾਈਬਡ ਐਂਡ ਡਿਸਕਸ ਦ ਈਵੈਂਟ ਐਂਡ ਚੇਂਜਸ ਟੇਕਸ ਪਲੇਸ ਇਨ ਫਰਾਂਸ। ਤਾਂ ਇਹਦੇ ਵਿੱਚ ਕੀ ਮੈਨਸ਼ਨ ਕੀਤਾ ਗਿਆ ਸੀ, ਇਹਦੇ ਵਿੱਚ ਮੈਨਸ਼ਨ ਕੀਤਾ ਗਿਆ ਸੀਗਾ, ਡਿਸਕਸ ਕੀਤੇ ਗਏ ਸੀ ਉਹ ਈਵੈਂਟਸ ਜਿਹੜੇ ਫਰਾਂਸ ਦੇ ਵਿੱਚ ਹੋ ਚੁੱਕੇ ਸੀਗੇ, ਜਿਵੇਂ ਕਿ ਕਿੰਗਸ਼ਿਪ ਨੂੰ ਖਤਮ ਕਰ ਦੇਣਾ, ਫਰੀਡਮ, ਲੋਕਾਂ ਦੀ ਆਜ਼ਾਦੀ, ਇਸ ਤਰ੍ਹਾਂ ਦੇ ਜਿਹੜੇ ਸਾਰੇ ਈਵੈਂਟ ਸੀ ਉਹਨਾਂ ਨੂੰ ਇਹਦੇ ਵਿੱਚ ਮੈਨਸ਼ਨ ਕੀਤਾ ਗਿਆ ਸੀਗਾ। ਫਰੀਡਮ ਆਫ ਦਾ ਪ੍ਰੈਸ ਆਲਸੋ ਮੀਨ ਦਾ ਅਪੋਜ਼ਿੰਗ ਵਿਊ ਆਫ ਈਵੈਂਟ ਕੁੱਡ ਬੀ ਐਕਸਪ੍ਰੈਸਡ। ਤਾਂ ਫਰੀਡਮ ਆਫ ਪ੍ਰੈਸ ਦਾ ਵੀ ਇਹ ਮਤਲਬ ਸੀਗਾ ਕਿ ਹੁਣ ਜਿਹੜੀ ਪ੍ਰੈਸ ਆ ਜਾਂ ਕੋਈ ਅਖਬਾਰ ਆ ਜਾਂ ਕੋਈ ਵੀ ਸੋਰਸ ਆਫ ਜਿਹੜਾ ਹੈਗਾ ਇਨਫੋਰਮੇਸ਼ਨ ਐਕਸਚੇਂਜ ਦਾ ਹੈਗਾ, ਉਹ ਕੀ ਆ ਸਰਕਾਰ ਦੇ ਵਿਰੁੱਧ ਵੀ ਆਪਣੇ ਵਿਚਾਰ ਪ੍ਰਗਟ ਕਰ ਸਕਦਾ ਸੀ। ਈਵਨ ਕੁੱਡ ਬੀ ਐਕਸਪ੍ਰੈਸਡ ਈਚ ਸਾਈਡ ਸੌਟ ਟੂ ਕਨਵੈਂਸ ਦ ਅਦਰ ਆਫ ਇਟ ਇਸ ਪੋਜੀਸ਼ਨ ਥਰੂ ਦ ਮੀਡੀਅਮ ਆਫ ਪ੍ਰਿੰਟ। ਕਿਸੇ ਵੀ ਚੀਜ਼ ਨੂੰ ਜਿਹੜਾ ਪ੍ਰਗਟ ਕੀਤਾ ਜਾ ਸਕਦਾ ਸੀਗਾ ਪੋਜੀਸ਼ਨ ਦਾ ਮੀਡੀਅਮ ਆਫ ਪ੍ਰਿੰਟ, ਪ੍ਰਿੰਟ ਦੇ ਜ਼ਰੀਏ। ਪਲੇ ਸੌਂਗਸ ਐਂਡ ਫੈਸਟਿਵ ਪ੍ਰੋਸੈਸ਼ਨ ਅਟਰੈਕਟ ਲਾਰਜ ਨੰਬਰ ਆਫ ਪੀਪਲ। ਹੁਣ ਜਿਹੜੇ ਪਲੇਜ਼ ਹੁੰਦੇ ਸੀ, ਨਾਟਕ ਹੁੰਦੇ ਸੀ, ਗਾਣੇ ਸੀ, ਸੌਂਗ ਸੀ, ਜਿਹੜੇ ਫੈਸਟਿਵ ਪ੍ਰੋਸੈਸ਼ਨਸ ਜਿਹੜੀਆਂ ਫੈਸਟੀਵਲ ਦੇ ਉੱਪਰ ਕੋਈ ਚੀਜ਼ਾਂ ਜਿਹੜੀਆਂ ਪਰਫੋਰਮ ਕੀਤੀਆਂ ਨੇ, ਉਹਨਾਂ ਨੇ ਅਟਰੈਕਟ ਕੀਤਾ ਲੋਕਾਂ ਨੂੰ, ਅਟਰੈਕਟ ਲਾਰਜ ਨੰਬਰ ਆਫ ਪੀਪਲ, ਬਹੁਤ ਸਾਰੇ ਲੋਕਾਂ ਨੂੰ। ਦਿਸ ਵਾਜ਼ ਦਾ ਵਨ ਵੇ ਦੈ ਦੇ ਕੁੱਡ ਗ੍ਰੈਸਪ ਐਂਡ ਆਈਡੈਂਟੀਫਾਈ, ਗ੍ਰੈਸਪ ਵਰਡ ਫਾਈਂਡ ਕਰਨਾ, ਆਈਡੈਂਟੀਫਾਈ ਵਿਦ ਆਈਡੀਆ ਸੱਚ ਐਜ਼ ਲਿਬਰਟੀ ਔਰ ਜਸਟਿਸ ਦੈਟ ਪੋਲੀਟੀਕਲ ਫਿਲੋਸਫਰ ਰੋਟ ਅਬਾਊਟ ਦਾ ਲੈਂਥ ਇਨ ਟੈਕਸਟ ਵਿੱਚ ਓਨਲੀ ਏ ਹੈਂਡਫੁੱਲ ਆਫ ਐਜੂਕੇਟਡ ਪੀਪਲ ਕੁੱਡ ਰੀਡ। ਹੁਣ ਪ੍ਰੋਬਲਮ ਇੱਥੇ ਇੱਕ ਇਹ ਗੱਲ ਸੀ ਕਿ ਜਿਹੜੀਆਂ ਚੀਜ਼ਾਂ ਇਹ ਲਿਖੀਆਂ ਜਾਂਦੀਆਂ ਸੀਗੀਆਂ, ਦੇ ਬਾਅਦ ਵਨ ਵੇ ਦੇ ਕੁੱਡ ਗ੍ਰੈਸਪ ਦਾ ਰਿਹਾ। ਹੁਣ ਜਿਹੜੇ ਲੋਕ ਅਨਪੜ੍ਹ ਸੀ ਉਹਨਾਂ ਲਈ ਇਹੀ ਤਰੀਕਾ ਸੀਗਾ ਕਿ ਉਹਨਾਂ ਨੂੰ ਪਤਾ ਲੱਗੇ ਕਿ ਆਜ਼ਾਦੀ ਆ ਗਈ ਆ, ਉਹ ਆਪਣੇ ਕੋਈ ਨਾਟਕ ਪਰਫੋਰਮ ਕਰ ਸਕਦੇ ਆ, ਕੋਈ ਆਪਣਾ ਗਾਣਾ ਗਾ ਸਕਦੇ ਆ, ਸਰਕਾਰ ਦੇ ਵਿਰੁੱਧ ਬੋਲ ਸਕਦੇ ਆ, ਕਿਉਂਕਿ ਇਹ ਚੀਜ਼ਾਂ ਤਾਂ ਕੀਤੀਆਂ ਗਈਆਂ ਕਿ ਲੋਕਾਂ ਨੂੰ ਮਹਿਸੂਸ ਹੋਵੇ ਕਿ ਲਿਬਰਟੀ ਆਈ ਆ, ਜਸਟਿਸ ਆਇਆ, ਲੋਕਾਂ ਨੂੰ ਨਿਆਂ ਮਿਲਦਾ। ਪੋਲੀਟੀਕਲ ਕਿਉਂਕਿ ਜਿਹੜੇ ਪੋਲੀਟੀਕਲ ਫਿਲੋਸਫਰ ਜਿਹੜੀਆਂ ਚੀਜ਼ਾਂ ਲਿਖਦੇ ਸੀਗੇ ਉਹਨਾਂ ਨੂੰ ਸਿਰਫ ਪੜ੍ਹੇ ਲਿਖੇ ਬੰਦੇ ਪੜ੍ਹ ਸਕਦੇ ਸੀ, ਉਹਨਾਂ ਨੇ ਬਹੁਤ ਕੁਛ ਲਿਖਿਆ ਸੀ, ਪਰ ਜਿਹੜੇ ਹੁਣ ਲੋਕ ਪਿੰਡਾਂ ਦੇ ਵਿੱਚ ਰਹਿੰਦੇ ਸੀਗੇ, ਜਿਵੇਂ ਸਾਡੇ ਵੀ ਪਿੰਡਾਂ ਦੇ ਵਿੱਚ ਅਨਪੜ੍ਹ ਲੋਕ ਹੁੰਦੇ ਆ, ਉਹਨਾਂ ਨੂੰ ਫਿਰ ਜਿਹੜਾ ਹੈਗਾ ਜਦੋਂ ਕੋਈ ਚੀਜ਼ ਮਹਿਸੂਸ ਕਰਾਈ ਜਾਂਦੀ ਆ ਫਿਰ ਉਹਨਾਂ ਨੂੰ ਪਤਾ ਲੱਗਦਾ ਕਿ ਇਹ ਆਜ਼ਾਦੀ ਹੈ ਸਾਡੀ। ਉਹਨਾਂ ਨੂੰ ਲੋਕਾਂ ਨੂੰ ਮਹਿਸੂਸ ਕਰਾਇਆ ਗਿਆ ਕਿ ਜਿਹੜੀ ਹੈਗੀ ਆ ਸਾਡੇ ਕੋਲ ਹੁਣ ਆਜ਼ਾਦ ਹਾਂ ਅਸੀਂ, ਰਾਜਾ ਜਿਹੜੀ ਤਾਨਾਸ਼ਾਹੀ ਆ ਉਹ ਖਤਮ ਹੋ ਚੁੱਕੀ ਆ। ਤੁਸੀਂ ਨੀਚੇ ਪਿਕਚਰ ਦੇਖ ਸਕਦੇ ਹੋ, ਹੁਣ ਇੱਥੇ ਇੱਕ ਪਿਕਚਰ ਸ਼ੋਅ ਕੀਤੀ ਵੀ ਆ, ਕੋਈ ਆਰਟਿਸਟ ਨਾਲ ਜਾਂ ਕੋਈ ਵੀ ਕੰਮ ਕਰਨ ਵਾਲੇ ਵਿਅਕਤੀ ਆ ਉਹ ਇੱਕ ਦੂਜੇ ਨਾਲ ਗ੍ਰੈਸਪ ਕਰ ਸਕਦੇ ਆ, ਕੋਈ ਐਕਟੀਵਿਟੀ ਕਰ ਸਕਦੇ ਆ, ਸਾਰਾ ਕੁਛ ਇੱਥੇ ਤੁਹਾਨੂੰ ਪਿਕਚਰ ਵਿੱਚ ਸ਼ੋਅ ਕੀਤਾ ਹੋਇਆ। ਦ ਪੈਟਰਿਕ ਫੈਟ ਰਿਡਿਊਸਿੰਗ ਪ੍ਰੈਸ, ਦ ਐਨੋਨਿਮਸ ਪ੍ਰਿੰਟ ਆਫ 79 ਸੀਕਸ ਟੂ ਮੇਕ ਦ ਆਈਡੀਆ ਆਫ ਜਸਟਿਸ ਟੈਂਜੀਬਲ। ਜਸਟਿਸ ਦਾ ਜਿਹੜਾ ਆਈਡੀਆ ਉਹਨੂੰ ਲਿਆ ਹੈਗਾ, ਸ਼ੋ ਕੀਤਾ ਗਿਆ ਹੈਗਾ। ਇੱਕ ਤੁਸੀਂ ਹੋਰ ਬੱਚੇ ਪਿਕਚਰ ਦੇਖ ਸਕਦੇ ਹੋ, ਜਿਹਦੇ ਵਿੱਚ ਲੋਕ ਹੈਗੇ ਆ ਆਜ਼ਾਦੀ ਮਨਾ ਰਹੇ ਆ ਇਕੱਠੇ ਹੋ ਕੇ, ਖੁਸ਼ੀ ਨਾਲ ਆਪਣਾ ਪ੍ਰਗਟਾਵਾ ਕਰ ਰਹੇ ਆ। ਪਰ ਇਸ ਤੋਂ ਪਹਿਲਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਯੂਰਪ ਦੇ ਵਿੱਚ ਫਰੈਂਚ ਰੈਵ ਸੋਸਾਇਟੀ ਵਿੱਚ ਅਲਾਊਡ ਨਹੀਂ ਸੀਗੀਆਂ। ਤੁਸੀਂ ਪਿਕਚਰ ਦੇਖ ਸਕਦੇ ਹੋ, ਮੈਰਟ ਅਡਰੈਸਿੰਗ ਦ ਪੀਪਲ, ਦਿਸ ਇਜ਼ ਅ ਪੇਂਟਿੰਗ ਬਾਏ ਲੂਈਸ ਲਿਓਪੋਲਡ ਬਰਲੀ। ਇਹ ਪੇਂਟਰ ਨੇ ਪੇਂਟਿੰਗ ਨੂੰ ਬਣਾਇਆ ਹੈਗਾ। ਰੀਕਾਲ ਵਟ ਯੂ ਹੈਵ ਲਰਨਡ ਅਬਾਊਟ ਮੈਰਟ ਇਨ ਦਿਸ ਚੈਪਟਰ, ਤਾਂ ਆਪਾਂ ਜਿਹੜਾ ਇਸ ਚੈਪਟਰ ਬਾਰੇ ਜਿਹੜਾ ਕੁਛ ਪੜ੍ਹਿਆ ਉਹਨੂੰ ਰੀਪ੍ਰਜੈਂਟ ਕਰਦਾ। ਹੁਣ ਸਾਡੇ ਕੋਲ ਜਿਹੜਾ ਸਾਡੇ ਇਸ ਚੈਪਟਰ ਦਾ ਲਾਸਟ ਟੋਪਿਕ ਹੈਗਾ ਉਹ ਹੈਗਾ ਕੰਕਲੂਜ਼ਨ। ਹੁਣ ਕੰਕਲੂਜ਼ਨ ਦੇ ਵਿੱਚ ਪੜ੍ਹਦੇ ਹਾਂ ਕਿ ਕੀ ਹੁੰਦਾ। ਪੂਰੀ ਰੈਵੋਲਿਊਸ਼ਨ ਹੋਣ ਤੋਂ ਬਾਅਦ ਨੈਪੋਲੀਅਨ ਬੋਨਾਪਾਰਟ ਦਾ ਜਿਹੜਾ ਉਥਾਨ ਹੁੰਦਾ, ਤੁਹਾਨੂੰ ਪੇਪਰ ਦੇ ਵਿੱਚ ਸਟੂਡੈਂਟ ਨੂੰ ਕੁਸ਼ਚਨ ਵੀ ਆ ਸਕਦਾ, ਇਨ 1804 1804 ਵਿੱਚ ਨੈਪੋਲੀਅਨ ਬੋਨਾਪਾਰਟ ਕਰਾਊਡ ਹਿਮ ਸਿਰਫ ਇੰਪੀਰੀਅਰ ਆਫ ਫਰਾਂਸ। ਅਤੇ ਨੈਪੋਲੀਅਨ ਬੋਨਾਪਾਰਟ ਜਿਹੜਾ ਹੈਗਾ ਕਰਾਊਂਡ
मतलब कि हिमसेल्फ खुद अपने आप में घोषित कर दिता इंपीरियर ऑफ फ्रांस, फ्रांस का जोड़ा है इंपीरियर घोषित कर दिता। ही सेंट आउट ऑफ कनक्यूर नेबर यूरोपियन कंट्रीज डिस्पोजिंग डायनेस्टी एंड क्रिएटिंग किंगडम वेयर ही प्लेस्ड मैंबर ऑफ हिज फैमिली। तो हुण की करता यूरोप के जिन्या भी नेबरहुड कंट्री होंदिया सारे उपर अपना अधिकार कर लेंदा। डिस्पोजिंग वर्ड स्टूडेंट ने फाइंड करना एंड जिहड़ियां डायनेस्टीज होंदियां पुरानियां उन्होंने तबाह कर दिंदा। क्रिएटिंग किंगडम ते किंगडम क्रिएट करता जिदे विच वो आपदे फैमिली मैंबरां नूं बाकी कंट्रियां दे विच जिहड़ा हैगा उन्हां दे जिहड़े हैगे आ पावर उन्हां नूं दे दिंदा कि तुसीं उत्थे राज करना। बाकी वो सारे एक अंडर काम करते होंगे नेपोलियन दे। नेपोलियन सा हिज रूल एज ए मॉडर्नाइज्ड ऑफ यूरोप। तो नेपोलियन का रोल इदा का होंगे कि वो यूरोप में मॉडर्नाइज करना चाहता होंगे, नवे तरीके नवी चीज़ा इंट्रोड्यूस करना चाहता होंगे। ही इंट्रोड्यूस मैनी ला सच एज ए प्रोटैक्शन ऑफ प्राइवेट प्रॉपर्टी। उन्हें एक ला बनाया से जिन्होंने कहते हैं प्राइवेट प्रॉपर्टी प्रोटैक्ट करना, क्योंकि एक बंदा अपनी पूरी लाइफ के अपनी प्रॉपर्टी बनाता है कोई ना घर या कुछ भी चीज़ उस चीज़ जोड़ा है कोई तबाह ना करे। उन्हें एक लॉ इंप्लीमेंट किया प्राइवेट प्रॉपर्टी का एंड यूनिफॉर्म सिस्टम ऑफ वेट। तो पूरे वर्ल्ड के जोड़े किलोज या किसी भी फॉर्म के वेट का मेजरमेंट चलता है वो भी किने जोड़ा है किया इंट्रोड्यूस नेपोलियन बोनापार्ट ने। वेट एंड मायर्स प्रोवाइड बाय द डेसीमल सिस्टम। डेसीमल सिस्टम द्वारा जोड़ा वेट मेजरमेंट से वो इसे ने प्रोवाइड की थी नेपोलियन बोनापार्ट ने। इनिशियली मैनी सॉ नेपोलियन एज ए लिबरेटर हू वुड ब्रिंग फ्रीडम फॉर द पीपल। तो जिहड़े लिबरल विचार वो होंगे उदारवादी विचार जिहड़े कहिंदे ओपन विचार होंगे। तो इन शुरुआत दे विच सारिआं नूं लगदा सी नेपोलियन जिहड़ा हैगा उदारवादी खुले विचारां दा बंदा हैगा जिहड़ा आम लोगों वास्ते आजादी लैके आऊगा। बट सून द नेपोलियन आर्मी केम टू बी व्यूड एवरीवेयर एज एन इनवेडिंग फोर्स। बट छेती ही नेपोलियन की जी आर्मी सी वो वेख्या गया कि सारे कितने उन्होंने हमला करता। ही वॉज फाइनली डिफीटड एट वाटरलू इन 1850। क्योंकि इंग्लैंड के विरोध के नेपोलियन बोनापार्ट तो इन्हें समुद्र में भी बहुत सारे नाकाबंदी की सी, क्योंकि जोड़े इंग्लैंड के नेटिव सी जिन्हों का पूरे वर्ल्ड के उपर राज रहा वो व्यापार करते रहते सी। तो उन्होंने व्यापारक बेड़िया जोड़ा है नेपोलियन बोनापार्ट जोड़ा है वो रोकता रहा। इस करके ही वॉज फाइनली डिफीटड इन वाटरलू इन 1850। तो क्वेश्चन आ जाता स्टूडेंट में कि लड़ाई च कदों जोड़ा है इनू हरा दिता गया नेपोलियन बोनापार्ट में। तो इतने आप लिख सकते ही वॉज फाइनली डिफीटड इन डिफीटड एट वाटरलू। वाटरलू नामक स्थान के उपर 1815 के 1815 इनू हरा दिता गया। मैनी ऑफ हिज मेयर्स दैट कैरीड द रेवोल्यूशनरी आइडिया ऑफ लिबर्टी एंड मॉडर्न लॉज टू अदर पार्ट ऑफ यूरोप हैड एन इंपैक्ट ऑन पीपल लोंग आफ्टर नेपोलियन हैड लैफ्ट। जिहड़े इन्हें मेयर्स लैके आते रेवोल्यूशनरी आइडिया लैके आते लिबर्टी का मॉडर्न लॉज लैके आते यूरोप के ये जाने तो बाद भी लोग जोड़ा लोगों के प्रचलित रहे हैं लोंग आफ्टर नेपोलियन हैड लैफ्ट। चाहे नेपोलियन हार गया सी पर फिर भी इसके बनाए ला पूरे यूरोप के अज भी चलते हैं। नैक्सट साढ़े को द आइडिया ऑफ लिबर्टी एंड डेमोक्रेटिक राइट वर द मोस्ट इंपॉर्टेंट लीगेसी ऑफ द फ्रेंच रेवोल्यूशन। तो हम तुम्हें ये वाला क्वेश्चन इस सेम वर्ड ना आ जाऊगा लास्ट के उपर तुसी दा आंसर लिख सकते हो कि इस फ्रेंच रेवोल्यूशन तो रिजल्ट की निकलता है कि लिबर्टी एंड डेमोक्रेटिक राइट्स जोड़े है पहली बार वर्ल्ड के सामने आते हैं निकल के फ्रेंच रेवोल्यूशन के दी स्प्रैड फ्रॉम फ्रांस टू द रेस्ट ऑफ यूरोप। ये फ्रांस तो फिर पूरे यूरोप के फैलते हैं कि इदा एक डेमोक्रेटिक गवर्नमेंट होनी चाहिए रिपब्लिक गवर्नमेंट एंड जोड़े है लोगों को राइट्स होने चाहिए लिबर्टी होनी चाहिए है फ्रांस टू द यूरोप ड्यूरिंग द 19th सेंचुरी। 19th सेंचुरी पूरे यूरोप फैल जाते हैं वीअर फ्यूडल सिस्टम। हम जो वो फ्यूडल सिस्टम पढ़िया जिद एक राजे ने एक बड़े सारे जिमीदार सारी जमीन दी होंगी फ्यूडल सामंतवाद जिन्होंने आप कहने फ्यूडल सिस्टम की होंगे वो पढ़ते हैं। फ्यूडल सिस्टम वर अबोलिश्ड। हम यूरोप के फ्यूडल सिस्टम खत्म करता उन्होंने पूरी तरह। कलोनीलाइज पीपल रीवर्कड द आइडिया ऑफ फ्रीडम फ्रॉम बॉन्डेज इन टू दियर मूवमेंट्स टू क्रिएट ए सॉवरजन नेशन स्टेट। तो फिर जो कलोनीज सियाँ
ਜਿਵੇਂ ਬ੍ਰਿਟਿਸ਼ ਦੀ ਕਲੋਨੀ ਭਾਰਤ ਸੀਗਾ ਅਤੇ ਇਹਨਾਂ ਦੀ ਕਲੋਨੀ ਅਫਰੀਕਾ ਦੇ ਵਿੱਚ ਸੀ, ਉਹਨਾਂ ਨੇ ਵਰਕ ਕਰਨਾ ਸ਼ੁਰੂ ਕਰ ਦਿੱਤਾ ਕਿ ਉਹ ਵੀ ਇੱਕ ਆਪਦੀ ਨੇਸ਼ਨ ਨੂੰ ਇੱਕ ਸੋਵਰਜਨ ਨੇਸ਼ਨ ਸਟੇਟ ਬਣਾਉਣਗੇ। ਟੀਪੂ ਸੁਲਤਾਨ ਐਂਡ ਰਾਜਾ ਰਾਮ ਮੋਹਨ ਰਾਏ, ਇਹ ਇੰਡੀਆ ਦੀ ਇਗਜ਼ਾਮਪਲ ਦਾ ਟੂ ਇਗਜ਼ਾਮਪਲ ਆਫ ਇੰਡੀਵਿਜੁਅਲ ਹੂ ਰਿਸਪੋਂਡ ਦਾ ਆਈਡੀਆ ਕਮਿੰਗ ਫਰੋਮ ਦਾ ਰੈਵੋਲਿਊਸ਼ਨਰੀ ਫਰਾਂਸ। ਅਤੇ ਫਰਾਂਸ ਤੋਂ ਜਿਹੜੀਆਂ ਜਦੋਂ ਨਿਊਜ਼ ਪੇਪਰ ਜਾਂ ਉਦੋਂ ਟੈਲੀਕਮਿਊਨੀਕੇਸ਼ਨ ਦਾ ਕੋਈ ਸਾਧਨ ਨਹੀਂ ਸੀਗਾ, ਜਿਵੇਂ ਅੱਜ ਦੀ ਜਨਮ ਦੇ ਕੋਈ ਫੋਨ ਵਗੈਰਾ ਨਹੀਂ ਸੀਗੇ, ਅਤੇ ਉਦੋਂ ਜਿਹੜੇ ਹੈਗੇ ਮੈਗਜ਼ੀਨ ਜਾਂ ਹੱਥ ਲਿਖਤ ਚੀਜ਼ਾਂ ਜਿਹੜੀਆਂ ਹੈਗੀਆਂ ਪਹੁੰਚਦੀਆਂ ਸੀ ਵਰਲਡ ਦੇ ਦੂਸਰੇ ਹਿੱਸਿਆਂ ਦੇ ਵਿੱਚ, ਅਤੇ ਉਹਨਾਂ ਨੂੰ ਹੀ ਜਾਂਚਦੇ ਹੋਏ ਟੀਪੂ ਸੁਲਤਾਨ ਅਤੇ ਰਾਜਾ ਰਾਮ ਮੋਹਨ ਰਾਏ ਵਰਗੇ ਦੋ ਵਿਦਵਾਨ ਜਿਹੜੇ ਹੋਏ ਆ ਸਾਡੇ ਇੰਡੀਅਨ ਹਿਸਟਰੀ ਦੇ ਵਿੱਚ, ਉਹਨਾਂ ਨੇ ਇਸ ਆਈਡੀਆ ਨੂੰ ਰਿਸਪੋਂਡ ਕੀਤਾ। ਅਤੇ ਕਿਤੇ ਨਾ ਕਿਤੇ ਉਹ ਵੀ ਇੰਡੀਆ ਦੇ ਵਿੱਚ ਇਹ ਚਾਹੁੰਦੇ ਸੀਗੇ ਕਿ ਇੰਡੀਆ ਦੇ ਵਿੱਚ ਵੀ ਇੱਦਾਂ ਦੀ ਗਵਰਨਮੈਂਟ ਜਾਂ ਰਿਪਬਲਿਕ ਸਿਸਟਮ ਬਣੇ, ਕਿਉਂਕਿ ਉਦੋਂ ਤੱਕ ਇੰਡੀਆ ਦੇ ਵਿੱਚ ਪੂਰੀ ਤਰ੍ਹਾਂ ਜਿਹੜਾ ਹੈਗਾ ਬ੍ਰਿਟਿਸ਼ ਦਾ ਕਬਜ਼ਾ ਹੋ ਚੁੱਕਿਆ ਸੀ, ਕਿਉਂਕਿ ਬ੍ਰਿਟਿਸ਼ ਹੀ ਸੀਗੇ ਜਿਹੜੇ ਇਕੱਲੇ ਜਿਨ੍ਹਾਂ ਨੇ ਇੰਡੀਆ ਦੇ ਉੱਪਰ ਨੌਰਥ ਵੈਸਟ ਦੇ ਉੱਪਰੋਂ ਹਮਲਾ ਕਰਨ ਦੀ ਬਜਾਏ ਉਹ ਭਾਰਤ ਦੇ ਵਿੱਚ ਸਾਊਥ ਇੰਡੀਆ ਵਿੱਚ ਦੀ ਵੱਲੋਂ ਦਾਖਲ ਹੁੰਦੇ ਆ, ਅਤੇ ਹੌਲੀ ਹੌਲੀ ਕਰਦੇ ਕਰਦੇ ਪੂਰੇ ਭਾਰਤ ਉੱਪਰ ਕਬਜ਼ਾ ਕਰਦੇ ਆ। ਅਤੇ ਸਭ ਤੋਂ ਲੇਟ ਜਿਹੜਾ ਹੈਗਾ ਪੰਜਾਬ ਗੁਲਾਮ ਹੁੰਦਾ ਅੰਗਰੇਜ਼ਾਂ ਦਾ, ਕਿਉਂਕਿ ਇਹਨਾਂ ਨੇ ਸ਼ੁਰੂ ਹੀ ਸਾਊਥ ਵਾਲੀ ਸਾਈਡ ਤੋਂ ਕੀਤਾ ਸੀ। ਅਤੇ ਮਹਾਰਾਜਾ ਰਣਜੀਤ ਸਿੰਘ ਦੇ ਜਿਉਂਦੇ ਹੋਣ ਤੱਕ ਉਹ ਜਿਹੜਾ ਹੈਗਾ ਪੰਜਾਬ ਦੇ ਉੱਪਰ ਕਬਜ਼ਾ ਨਹੀਂ ਕਰ ਸਕੇ ਸੀ। ਤਾਂ ਇਹ ਚਲੋ ਬਾਅਦ ਦੀ ਹਿਸਟਰੀ ਆ, ਇਹਦੇ ਨਾਲ ਜਿਹੜਾ ਆਪਣਾ ਚੈਪਟਰ ਆ ਫ੍ਰੈਂਚ ਰੈਵੋਲਿਊਸ਼ਨ ਦਾ ਜਿਹੜਾ ਮੇਨ ਟੌਪਿਕ ਆ ਖਤਮ ਹੁੰਦਾ ਹੈ। ਅਤੇ ਨੀਚੇ ਤੁਸੀਂ ਐਕਟੀਵਿਟੀਜ਼ ਦੇ ਵਿੱਚ ਦੇਖ ਸਕਦੇ ਹੋ, ਐਕਟੀਵਿਟੀ ਤੁਹਾਨੂੰ ਬਾਅਦ ਦੇ ਵਿੱਚ ਕਰਾਈ ਜਾਊ ਕੋਈ ਵੀ, ਅਤੇ ਤੁਸੀਂ ਕੁਐਸਚਨ ਦੇ ਆਂਸਰ ਖੁਦ ਫਾਈਂਡ ਕਰਕੇ ਪੜ੍ਹਨੇ ਹੈਗੇ, ਕਿਹੜੇ ਆਂਸਰ ਦਾ ਕੁਐਸਚਨ ਦਾ ਕੀ ਆਂਸਰ ਬਣਦਾ। ਅਤੇ ਵੈਨ ਯੂ ਵਿਲ ਕਮ ਟੂ ਦਾ ਸਕੂਲ ਯੂਅਰ ਟੈਸਟ ਵਿਲ ਬੀ ਕੰਡਕਟਡ ਫਰੋਮ ਦਾ ਚੈਪਟਰ ਐਂਡ ਨੋ ਆਂਸਰ ਆਫ ਦੀਸ ਕੁਐਸਚਨ ਵਿਲ ਬੀ ਗਿਵਨ ਬਾਏ ਦਾ ਟੀਚਰ ਐਂਡ ਯੂ ਵਿਲ ਫਾਈਂਡ ਆਂਸਰ ਆਫ ਦੀਸ ਕੁਐਸਚਨਸ ਬਾਏ ਯੂਅਰ ਸੈਲਫ ਓਨਲੀ ਐਂਡ ਆਈ ਟੀਚ ਯੂ ਪ੍ਰੋਪਰਲੀ ਦਿਸ ਲੈਸਨ ਐਂਡ ਥੈਂਕ ਯੂ ਵੈਰੀ ਮੱਚ, ਕੀਪ ਵਾਚਿੰਗ ਈ ਐੱਚ ਮੋਗਾ।